ਸਤਿ ਸ਼੍ਰੀ ਅਕਾਲ ਜੀ ਮਿਸਟਰ ਸੁਖਦੀਪ YouTube ਚੈਨਲ ਅਤੇ Facebook ਪੇਜ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਜੀ ਕੋਟਕਪੂਰਾ ਮੰਡੀ। ਇੱਥੇ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਤੇ ਰੇਟਾਂ ਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਆਪਣੇ ਨਾਲ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਮਾਡਲ ਹੈ ਟਰੈਕਟਰ ਆਪਣਾ? ਇਹ 90 ਹੈ ਜੀ। ਅੱਛਾ ਜੀ, ਕੀ ਰੇਟ ਹੈ ਜੀ ਇਹਦਾ? ਇਹਦਾ 1,65,000 ਰੁਪਏ ਰੇਟ ਹੈ ਜੀ। ਤੇ ਕਿਹੜੇ ਪਿੰਡ ਤੋਂ ਜੀ ਬਾਈ ਆਪਾਂ? ਇਹ 5 ਗਰਾਈ ਤੋਂ ਜੀ। ਤੇ ਨੰਬਰ ਦੱਸ ਦਿਓ ਜੀ ਆਪਣਾ। ਨੰਬਰ 9814482591। ਅੱਛਾ ਜੀ। ਤੇ ਆਪਾਂ ਕਿੰਨੇ ਦਾ ਵੇਚਣਾ, ਕਿੰਨੇ ਦਾ ਲਾਸਟ ਜੀ? ਇਹ ਵੇਚਣਾ ਪੂਰੇ 1.5 ਲੱਖ ਦਾ ਜੀ ਆਪਾਂ। 1.5 ਲੱਖ ਦਾ। ਅੱਛਾ ਜੀ। ਮੂਲੇ ਟਾਇਰ ਨਵੇਂ ਆ, ਮਗਰਲੇ 50 ਪੈਸੇ ਆ। ਟਰੈਕਟਰ ਇੰਜਨ ਗੇਅਰ ਦਾ ਸਹੀ ਰੀਜਨਲ ਆ ਸਾਰਾ। ਪੰਜਾਬ ਨੰਬਰ ਹੈ ਜੀ? 50। ਇਹ ਕਿਹੜਾ ਮਾਡਲ ਹੈ ਜੀ? ਇਹ 97 ਹੈ ਜੀ। 4511 ਇਹ ਕਿੰਨੇ ਦਾ ਵੇਚਣਾ ਜੀ? ਇਹ ਮੰਗਦੇ 170 ਹੈ ਜੀ। ਇਹ ਵੀ 1.5 ਲੱਖ ਦਾ ਦੇਵਾਂਗੇ ਜੀ। ਅੱਛਾ ਜੀ। ਹਾਂਜੀ, ਪੰਜਾਬ ਨੰਬਰ ਚਾਰੇ ਨਵੇਂ ਪੰਜਾਬ ਨੰਬਰ ਆ ਜੀ। ਠੀਕ ਹੈ ਜੀ। ਇਹ ਆਪਾਂ 1.5 ਦਾ ਹੀ ਦੇਣਾ ਹੈ ਜੀ? ਹਾਂਜੀ 1.5 ਦਾ ਜੀ। ਠੀਕ ਹੈ ਜੀ। ਹੋਰ ਟਰੈਕਟਰ ਕਿਹੜੇ ਆ ਜੀ ਆਪਣੇ, ਉਹ ਵੀ ਦਿਖਾ ਦਿਓ। ਆਪਣੇ ਇੱਕ ਫੋਰਡ ਆ ਜੀ ਆਪਣੇ ਕੋਲੇ, ਉਹ ਸਾਹਮਣੇ। ਇਹ ਕਿਹੜਾ ਮਾਡਲ ਹੈ ਜੀ? ਇਹ 92 ਹੈ ਜੀ। ਇਹ ਕਿੰਨੇ ਦਾ ਵੇਚਣਾ ਜੀ? ਇਹ 1,20,000 ਦਾ ਵੇਚਣਾ ਜੀ। ਪੰਜਾਬ ਨੰਬਰ ਹੈ ਵੀ? ਹਾਂ ਪੰਜਾਬ ਨੰਬਰ ਹੈ ਜੀ। ਟਾਇਰ ਇਹਦੇ ਵਿਚਾਰੇ 90 ਪੈਸੇ ਆ। ਰੀਜਨਲ ਦਾ ਟਾਇਰ ਮਗਰ ਲਈ? ਹਾਂਜੀ ਰੀਜਨਲ ਆ, MRF ਦੇ ਆ ਜੀ। ਹਾਂਜੀ। ਅੱਛਾ ਜੀ। ਆਪਣਾ ਕੰਟੈਕਟ ਨੰਬਰ ਇੱਕ ਵਾਰ ਫੇਰ ਦੱਸ। 9814482591 ਜੀ। ਠੀਕ ਹੈ ਜੀ। ਹਾਂਜੀ ਫਾਰਮ 60 ਆ, 2000 ਮਾਡਲ ਆ। ਹਾਂਜੀ। ਇਹ 2,20,000 ਮੰਗਦੇ ਆ। ਅੱਛਾ ਜੀ। ਇਹ 1,90,95 ਦਾ ਦੇਣਗੇ ਜੀ। 90-95 ਦਾ ਟਾਇਰ ਇਹਦੇ ਅੱਧੇ ਆ? ਹਾਂਜੀ ਟਾਇਰ ਅੱਧੇ ਆ ਜੀ, ਸਹੀ ਅੱਧੇ ਆ। 50 ਪੈਸੇ ਟਾਇਰ। ਹਾਂਜੀ ਠੀਕ ਹੈ ਜੀ। ਹਾਂਜੀ। ਤੇ ਆ ਨਾਲ ਦਾ ਜੀ ਦੂਸਰਾ? ਇਹ ਨਾਲ ਦਾ 455 ਪਾਵਰ ਟਰੈਕ ਆ ਜੀ। ਹਾਂਜੀ। ਇਹ 2,20,000 ਮੰਗਦੇ ਆ। ਅੱਛਾ ਜੀ। ਇਹ ਵੀ ਇੱਥੇ 1,90,95,000 2 ਲੱਖ ਦੇ ਆਸੇ ਪਾਸੇ ਹੋਊਗਾ ਜੀ। ਅੱਛਾ ਜੀ। ਹਾਂਜੀ। ਇਹ 2008 ਮਾਡਲ ਹੈ ਜੀ। ਹਾਂਜੀ। 270 ਰੇਟ ਹੈ। ਹਾਂਜੀ। ਇਹ 2.5 ਲੱਖ ਦਾ ਦੇਣਗੇ ਜੀ। 2.5 ਲੱਖ ਦਾ ਜੀ। ਹਾਂਜੀ। ਪੰਜਾਬ ਨੰਬਰ ਹੀ ਹੈ ਵੀ? ਪੰਜਾਬ ਨੰਬਰ। ਹਾਂਜੀ। ਠੀਕ ਹੈ ਜੀ। ਹਾਂਜੀ। ਇਹਦਾ ਕੰਟੈਕਟ ਨੰਬਰ ਚਾਹੀਦਾ? ਹਾਂ ਇਹਨਾਂ ਦਾ ਕੰਟੈਕਟ ਨੰਬਰ ਇਹਨਾਂ ਦਾ 9815 75140। ਠੀਕ ਹੈ ਜੀ। 92 ਮਾਡਲ। ਕਿਹੜਾ ਪਿੰਡ ਬਾਈ ਆਪਣਾ? ਮੋੜ ਨੋਵਾਦ ਆ ਜੀ। ਅੱਛਾ ਜੀ। ਤੇ ਆਪਣਾ ਕੰਟੈਕਟ ਨੰਬਰ ਦੇ ਦਿਓ ਜੀ ਪਹਿਲਾਂ ਤਾਂ। ਕੰਟੈਕਟ ਨੰਬਰ 94 8509। ਤੇ ਕਿਹੜਾ ਮਾਡਲ ਹੈ ਜੀ ਟਰੈਕਟਰ ਇਹ? 92 ਮਾਡਲ ਆ ਜੀ। ਟਰਾਲੀ ਵਾਲੇ ਸੱਦੀ ਜਾਂਦੇ ਆ ਗਿਆ। ਤੇ ਕਿੰਨੇ ਦਾ ਵੇਚਣਾ ਜੀ ਆਪਾਂ ਇਹ? ਵੇਚ ਦਾਂਗੇ 135 ਦਾ ਜੀ। 1.35 ਦਾ ਵੇਚਣਾ? ਹਾਂਜੀ ਫਿਕਸ ਰੇਟ। ਠੀਕ ਹੈ ਜੀ। ਠੀਕ ਹੈ। ਤੇ ਹੋਰ ਵੀ ਟਰੈਕਟਰ ਆਪਣਾ ਕੀ ਇੱਕ ਹੀ ਹੈ ਜੀ? ਨਹੀਂ ਇਹੀ ਹੈ ਜੀ। ਠੀਕ ਹੈ। ਅੱਜ ਆਪਾਂ ਕਿਸਾਨ ਵੀਰੋ ਕੁਛ ਟਰੈਕਟਰਾਂ ਦੇ ਤੁਹਾਨੂੰ ਹੁਣ ਰੇਟ ਦੱਸੇ ਆ। ਅੱਗੇ ਆਪਾਂ ਹੋਰ ਵੀ ਇੱਕ ਵੀਡੀਓ ਵਿੱਚ, ਅਗਲੀ ਵੀਡੀਓ ਵਿੱਚ ਆਪਾਂ ਹੋਰ ਟਰੈਕਟਰਾਂ ਦੇ ਰੇਟ ਤੁਹਾਨੂੰ ਦੱਸਦੇ ਹਾਂ ਜੀ। ਤੇ ਕਰਦੇ ਹਾਂ ਆਪਾਂ ਅੱਗੇ ਵੀ ਗੱਲਬਾਤ। ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।